महसूस होंगे कदी कदी धर्म जो सियासत तो पिछे नजर आ बल्कि मीरी पीरी का सिद्धांत जो अभी देखते हैं तो उसे कहा जाता है कि धर्म तो रहनुमाई लैनी होंगी सियासत ने और खास तौर पर जो धर्म के धर्म की सियासत शुरू हो जाए तो परिस्थितियां खासियां गंभीर कही जा सकती और यह धर्म के धर्म की सियासत सी कि पंजाब एक समा इदा का भी आ गया कि छबील लगाने कतल किए जाने का नाम दिता जा लग पाया और सोशल मीडिया से एक चर्चा होनी शुरू हो गई कि भाई लगता है कि फलां फलां बंदा हम बहुत बोलता है छबील जी लानी पै गई और उही घटनाक्रम सी जिहड़ी रणजीत सिंह ढड्डरियां वाला नाल वापरी एक उस दे श्रद्धालु का कतल होया और उस तो बाद दमदमी टकसाल दे नाल सीधे तौर पर आडा लगा नज़र आया रणजीत सिंह ढड्डरियां वाला का और इधर हरनाम सिंह धूमा अपने तरीके नाल वंगार दे रहा रणजीत सिंह ढड्डरियां वाला अपने तरीके नाल उन्हां दा जवाब देता रहा पर हुण इत्थे आके रणजीत सिंह ढड्डरियां वाले नूं जो पिछे जिहा धमकी मिली सी एक छे दीआं छे गोलियां उहदे सीने दे विच उतारन दी ते उस तों बाद कैप्टन अमरिंदर सिंह होरां ने सुरक्षा देण दा वादा कीता सीगा और ताड़ना भी कीती सी दमदमी टकसाल नूं जिस तों बाद दमदमी टकसाल ने कैप्टन अमरिंदर सिंह होरां नूं उल्टा ताड़ना कर दित्ती सीगी ते इहनां परिस्थितियां तों बाद हुण रणजीत सिंह ढड्डरियां वाले का एक नवा बयान सामने आ रहा है जिथे वो कहते हैं कि जे दमदमी टकसाल वाले मेरे तो माफ़ी मंग लैन तो मैं उन्होंने माफ़ कर देंगा नाल लगते हाथ ये भी कह दिता गया है कि पंजाब चो डेरावाद खत्म करन दे लई जे पहलकदमी की जाती है तो उहदे विच सब तो पहलकदमी जिहड़ी आ उह मेरे वल्लों की जाएगी शुरुआत मैं करांगा ਦੇਸਰਾ ਕੱਲ ਜੀ ਪਹਿਲਾਂ ਤਾਂ ਆਪਾਂ ਦਮਦਮੀ ਟਕਸਾਲ ਤੇ ਰਣਜੀਤ ਸਿੰਘ ਢੱਡਰੀਆ ਵਾਲੇ ਹੋਰਾਂ ਦਾ ਜਿਹੜੀ ਫ੍ਰਿਕਸ਼ਨ ਹੈ ਆਪਸ ਦੇ ਵਿੱਚ ਉਹਦੀ ਗੱਲ ਕਰ ਲਈ ਹੈ ਹੁਣ ਉਹ ਕਹਿੰਦੇ ਜੇ ਮਾਫੀ ਮੰਗਣ ਤੇ ਮੈਂ ਮਾਫ ਕਰ ਸਕਦਾ ਹਾਂ ਇਹ ਰਣਜੀਤ ਸਿੰਘ ਢੱਡਰੀਆ ਵਾਲਿਆਂ ਦਾ ਡਰ ਬੋਲਦਾ ਪਿਆ ਜਾਂ ਸੱਚਮੁੱਚ ਹੀ ਉਹ ਇਸ ਫ੍ਰਿਕਸ਼ਨ ਇਸ ਤਣਾਅ ਨੂੰ ਖਤਮ ਕਰਨਾ ਚਾਹੁੰਦੇ ਆ ਦੇਖੋ ਉਹਨਾਂ ਦਾ ਜਿਹੜਾ ਲੌਜੀਕ ਸੀ ਉਹਨਾਂ ਦਾ ਇੰਟਰਵਿਊ ਲਿਆ ਹੈ ਇੱਕ ਟੀਵੀ ਚੈਨਲ ਨੇ ਵੈਬ ਚੈਨਲ ਹੈ ਉਹ ਔਰ खासा लंबा इंटरव्यू है इस तकरार नू लै के पंथ दे इशूज़ नू लै के टकसाल वर्सिज परमेश्वर द्वार दे जिहड़ा टेंशन क्रिएट हुई है उन्हूं लै के उन्हां दी जिहड़ी ईगो है दोवें धिरां दी जिहड़ी ईगो है उन्हूं लै के हालांकि वह पत्रकार ने बड़े डेयरिंग सवाल उन्हां दे सामने रखे ने और इस सारी लड़ाई नू दो व्यक्तियां दी ईगो दे वजो ਵਿਚਾਰਿਆ ਔਰ ਉਹਦੇ ਨਾਲ ਉਹ ਇੰਟਰਵਿਊ ਕੀਤਾ ਹੈ ਢੱਡਰੀਆਂ ਵਾਲਿਆਂ ਨਾਲ ਪਰ ਉਹ ਜਸਵੀਰ ਜਿਵੇਂ ਸਾਰੇ ਦਰਸ਼ਕ ਜਾਣਦੇ ਹੀ ਆ ਲੋਕ ਸੋਸ਼ਲ ਮੀਡੀਆ ਦੇ ਉੱਤੇ ਵਾਰ ਵਾਰ ਉਹਨਾਂ ਦਾ ਫੋਲੋਇੰਗ ਬੜੀ ਆ ਉਹਨਾਂ ਦੇ ਬੜੇ ਫੋਲੋਅਰਸ ਨੇ ਲੋਕ ਹੌਲੀ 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 ਕਰਦੇ ਕਰਦੇ ਉਹਨਾਂ ਨੇ ਇੱਕ ਆਪਣਾ ਖਾਸ ਕਿਸਮ ਦਾ ਲੌਜਿਕ ਵੀ ਬਿਲਡ ਕਰ ਲਿਆ ਆ ਜਿਹੜਾ ਨੌਜਵਾਨਾਂ ਨੂੰ ਖਾਸ ਕਰਕੇ ਪ੍ਰਭਾਵਿਤ ਕਰਦਾ ਆ ਜੀ ਔਰ इस इंटरव्यू एक सवाल के जवाब चो साफ कह रहे थे कि देखो गल ये आ कि वो लोग धमका रहे हैं बल्कि धमका नहीं रहे उन्होंने मेरा एक साथी कतल भी कर दिता और उन्होंने भी उस व्यंग के तरीके कहा कि छबील तो हम फिर लगी हुई है और जे सरकार कोई मैं सुरक्षा दे रही आ उन्होंने अज भड़क मैं लगता सुरक्षा वो सारी मुहैया हो जाएगी ਤਾਂ ਇਹ ਇਹ ਪ੍ਰਸ਼ਾਸਨ ਦਾ ਕਾਰਜ ਆ ਇਹ ਡੈਮੋਕ੍ਰੇਸੀ ਆ ਇਹਦੇ ਵਿੱਚ ਇਸ ਤਰੀਕੇ ਦੇ ਨਾਲ ਕਿਸੇ ਨੂੰ ਵੀ ਕੋਈ ਅਧਿਕਾਰ ਨਹੀਂ ਦਿੰਦਾ ਕਿ ਦੂਸਰੇ ਦਾ ਕਤਲ ਕਰ ਦਿੱਤਾ ਜਾਵੇ ਜੀ ਔਰ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੇ ਟਕਸਾਲ ਵਾਲੇ ਧੁੰਮਾ ਹੋ ਰਹੀ ਹਰਨਾਮ ਸਿੰਘ ਧੁੰਮੇ ਹੋ ਰਹੀ ਇਸ ਗੱਲ ਦੀ ਅਕਾਲ ਤਖ਼ਤ 'ਤੇ ਜਾ ਕੇ ਖਿਮਾ ਜਾਂਚ ਨਾ ਕਰਨ ਕਿ ਅਸੀਂ ਇਹ ਸਾਰੇ ਜੋ ਪਿੱਛੇ ਹੋਇਆ ਬੀਤਿਆ ਉਸ 'ਤੇ ਮਿੱਟੀ ਪਾਉਂਦੇ ਹਾਂ ਖਤਮ ਕਰਦੇ ਹਾਂ ਗਾਂ ਅਸੀਂ ਸਾਰੇ ਦੇ ਸਾਰੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸ਼ਰਨ 'ਚ ਜਾ ਕੇ ਉਹਨਾਂ ਦੀ ਮਰਿਆਦਾ ਦੇ ਮੁਤਾਬਕ ਹੀ ਪ੍ਰਚਾਰ ਪ੍ਰਸਾਰ ਕਰਾਂਗੇ ਤਾਂ ਔਰ ਇੱਥੋਂ ਤੱਕ ਉਹਨਾਂ ਨੇ ਕਹਿਤਾ ਕਿ ਜੇ ਉਹ ਸਾਰੇ ਚਾਹੁਣ ਕਿ ਆਪਣੀਆਂ ਜਾਇਦਾਦਾਂ ਹੋਰ ਸਾਰੇ ਡੇਰੇ ਮਾਲ ਸਬਾਬ ਜੋ ਹੈ
ਉਹ ਸਮਰਪਣ ਕਰ ਦਿੱਤਾ ਜਾਵੇਗਾ ਜਾਵੇ ਤਾਂ ਟੱਡਰੀਆਂ ਵਾਲਾ ਪਹਿਲ ਦੇ ਆਧਾਰ ਦੇ ਉੱਤੇ ਉੱਥੇ ਜਾਏਗਾ ਔਰ ਉਹਨਾਂ ਨੇ ਕਿਹਾ ਕਿ ਮੈਂ ਤਾਂ ਪਹਿਲਾਂ ਹੀ ਜਿਹੜੀ ਹੈ ਅਕਾਲ ਤਖ਼ਤ ਦੀ ਮਰਿਆਦਾ ਦੇ ਮੁਤਾਬਕ ਹੀ ਪ੍ਰਚਾਰ ਕਰਦਾ ਹਾਂ ਮੈਂ ਪਹਿਲਾਂ ਮੈਂ ਵੀ ਸੰਤ ਪੁਣੇ ਦੇ ਵਿੱਚ ਪੈ ਗਿਆ ਸੀ ਫਿਰ ਜਿਸ ਵੇਲੇ ਮੈਂ ਗੁਰਬਾਣੀ ਦੇ ਸੀ ਅਰਥਾਂ ਨੂੰ ਸਮਝਿਆ ਤਾਂ ਮੈਨੂੰ ਕਹਿੰਦੇ ਸਮਝ ਆਈ ਕਿ ਅਸੀਂ ਤਾਂ ਕੁਛ ਹੈ ਹੀ ਨਹੀਂ ਅਸੀਂ ਆਪਣੇ ਆਪ ਨੂੰ ਸੰਤ ਬਣਾ ਕੇ ਬਹਿ ਗਏ ਔਰ ਮੈਂ ਆਪਣੇ ਨਾਮ ਨਾਲੋਂ ਫਿਰ ਸੰਤ ਸ਼ਬਦ ਹੀ ਹਟਾ ਲਿਆ ਔਰ ਮੈਂ ਹੁਣ ਜੋ ਪ੍ਰਚਾਰ ਪ੍ਰਸਾਰ ਕਰਦਾ ਹਾਂ ਮੈਂ ਪਹਿਲਾਂ ਹੀ ਔਰ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਮੇਰੀ ਮੇਰੇ ਨਾਲ ਬੱਚੇ ਆ ਨਾ ਮੈਂ ਵਿਆਹਿਆ ਹੋਇਆ ਹਾਂ ਮੇਰੇ ਜਿਹੜੇ ਜਾਇਦਾਦ ਹੈ ਸਾਰੀ ਦੀ ਸਾਰੀ ਪਰਮੇਸ਼ੁਰ ਦੁਆਰ ਦੀ ਜੋ ਜਾਇਦਾਦ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਮ ਹੈ ਮੇਰੇ ਨਿੱਜੀ ਨਾਂ 'ਤੇ ਉਹ ਬਿਲਕੁਲ ਨਹੀਂ ਆ ਔਰ ਸਿਕਿਉਰਿਟੀ ਨੂੰ ਲੈ ਕੇ ਕੁਝ ਗੱਲਾਂ ਕੀਤੀਆਂ ਨੇ ਕੁਝ ਸਿੱਖ ਪੰਥ ਨੂੰ ਲੈ ਕੇ ਗੱਲਾਂ ਕੀਤੀਆਂ ਨੇ ਪਰ ਇਨ ਟੋਟਲ ਜੇ ਉਹਨਾਂ ਦੀ ਇੰਟਰਵਿਊ ਨੂੰ ਮੈਂ ਦੇਖਦਾ ਹਾਂ ਤਾਂ ਉਹ ਉੱਥੇ ਹੀ ਖੜ੍ਹੇ ਨੇ ਟਸ ਤੋਂ ਮਸ ਨਹੀਂ ਹੋਏ ਜਿੱਥੇ ਟਕਸਾਲੀ ਖੜ੍ਹੇ ਨੇ ਜਿੱਥੇ ਨਾਮ ਸਿੰਘ ਧੁੰਮਾਂ ਹੋਰੀ ਖੜ੍ਹੇ ਨੇ ਦੋਵੇਂ ਅਜੇ ਵੀ ਕਿਸੇ ਪਾਸਿਓਂ ਵੀ ਕੋਈ ਝੁਕਾਅ ਕਿਉਂਕਿ ਦੇਖੋ ਕਿਸੇ ਇੱਕ ਪਾਸਿਓਂ ਮਾੜਾ ਜਿਹਾ ਝੁਕਾਅ ਹੋਏਗਾ ਤਾਂ ਦੂਜੇ ਪਾਸਿਓਂ ਸੰਭਾਵਨਾ ਪੈਦਾ ਹੋਏਗੀ ਜੇ ਇੱਧਰੋਂ ਵੀ ਫੰਡ ਤਾਂ ਆ ਇੱਧਰੋਂ ਵੀ ਫੰਡ ਤਾਂ ਆ ਤਾਂ ਫਿਰ ਕੋਈ ਸੰਭਾਵਨਾ ਇਹੋ ਜਿਹੀ ਪੈਦਾ ਹੋਣੀ ਮੈਨੂੰ ਲੱਗਦਾ ਕੋਈ ਡਰ ਦੋਵਾਂ ਧਿਰਾਂ ਦੇ ਵਿੱਚ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੈ ਦੋਵੇਂ ਧਿਰਾਂ ਹੀ ਈਗੋ 'ਚ ਫਸੀਆਂ ਹੋਈਆਂ ਨੇ ਔਰ ਇਹਦੇ ਨਾਲ ਨਾ ਸੰਕਟ ਇਹ ਆ ਕਿ ਪੰਜਾਬ ਦੇ ਬਹੁਤ ਸਾਰੇ ਮਸਲੇ ਨੇ ਈਵਨ ਪੰਥਕ ਮਸਲੇ ਵੀ ਜਿਹੜੇ ਨੇ ਉਹ ਵੀ ਬਹੁਤ ਗੈਰ ਗੰਭੀਰ ਸੰਕਟਾਂ 'ਚੋਂ ਦੀ ਲੰਘਣ ਡਏ ਨੇ ਪੰਜਾਬ ਅਜੇ ਸੰਕਟ ਦੇ ਵਿੱਚ ਹੈ ਸੋਸ਼ੋ ਰਿਲੀਜੀਅਸ ਸੰਕਟ ਹੈ ਇਕਨੋਮਿਕਲ ਸੰਕਟ 'ਚੋਂ ਲੰਘ ਰਿਹਾ ਪੋਲੀਟੀਕਲੀ ਸੰਕਟ 'ਚ ਹੈ ਪੰਜਾਬ ਸਾਡੀ ਲੀਡਰਸ਼ਿਪ ਨੂੰ ਅਜੇ ਕੁਛ ਦਿੱਖ ਪੱਖ ਨਹੀਂ ਰਿਹਾ ਹੈ ਪੋਲੀਟੀਕਲੀ ਜੇ ਪੋਲੀਟੀਕਲੀ ਦਿੱਖ ਪੱਖ ਰਿਹਾ ਹੋਵੇ ਨਾ ਤਸਵੀਰ ਤਾਂ ਫਿਰ ਜਿਹੜੇ ਸੋਸ਼ਲ ਜਾਂ ਇਸ ਤਰੀਕੇ ਦੇ ਰਿਲੀਜੀਅਸ ਮਸਲੇ ਹੁੰਦੇ ਆ ਨਾ ਉਹ ਇੱਦਾਂ ਪਰਸਨਲ ਈਗੋ ਨਹੀਂ ਧਾਰਨ ਕਰਦੇ ਉਹਨਾਂ ਦੇ ਹੱਲ ਕੱਢ ਲਏ ਜਾਂਦੇ ਨੇ ਅੱਗੇ ਇਹ ਸਾਰਾ ਸੰਤ ਸਮਾਜ ਅਕਾਲ ਤਖ਼ਤ ਈਵਨ ਅਕਾਲੀ ਦਲ ਈਵਨ SGPC ਮਿਲ ਕੇ ਏਡੇ ਏਡੀਆਂ ਪੰਥਕ ਲੜਾਈਆਂ ਲੜੀਆਂ ਹੋਈਆਂ ਨੇ ਸਾਡੇ ਕੋਲ ਹਿਸਟਰੀ ਮੌਜੂਦ ਹੈ ਹੁਣ ਅਸੀਂ ਦੋ ਬੰਦਿਆਂ ਦੀ ਲੜਾਈ ਦੇ ਵਿੱਚ ਸਾਰੇ ਪੰਥਕ ਮਸਲੇ ਜਿਹੜੇ ਆ ਉਹ ਇੱਕ ਪਾਸੇ ਸਿੱਟੇ ਜਾ ਰਹੇ ਆ ਔਰ ਇਹ ਲੋਕਾਂ ਦਾ ਨੁਕਸਾਨ ਹੋ ਰਿਹਾ ਲੋਕਾਂ ਦਾ ਨੁਕਸਾਨ ਹੋ ਰਿਹਾ ਪਰ ਇੱਕ ਚੀਜ਼ ਹੋਰ ਵੀ ਇਸ ਸਭ ਦੇ ਵਿੱਚੋਂ ਵਿਵਾਦ ਦੇ ਵਿੱਚੋਂ ਉੱਭਰ ਕੇ ਆਉਂਦੀ ਹੈ ਕਿ ਸਭ ਤੋਂ ਵੱਡੀ ਜ਼ਿੰਮੇਵਾਰੀ ਜਦੋਂ ਪੰਥ ਦੀ ਧਰਮ ਦੀ ਗੱਲ ਕਰਦੇ ਹਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ ਜਾਂ ਫਿਰ ਸ਼੍ਰੀ ਅਕਾਲ ਤਖ਼ਤ ਸਾਹਿਬ ਹੋ ਗਿਆ ਸੋ ਇਹ ਧਿਰਾਂ ਨੂੰ ਇੱਕ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਤੁਸੀਂ ਰਹਿਨੁਮਾਈ ਬਖਸ਼ਣੀ ਹੈ ਚਾਹੇ ਉਹ ਆਮ ਸਿੱਖ ਹੋਵੇ ਚਾਹੇ ਉਹ ਪ੍ਰਚਾਰਕ ਕਿਉਂ ਨਾ ਹੋਵੇ ਚਾਹੇ ਉਹ ਧਾਰਮਿਕ ਆਗੂ ਕਿਉਂ ਨਾ ਹੋਵੇ ਪਰ ਰਾਕੇਸ਼ ਨਾਥ ਜੀ ਲੱਗਦਾ ਨਹੀਂ ਹੈ ਕਿ ਇਸ ਵਿਵਾਦ ਦੇ ਮਾਮਲੇ ਦੇ ਵਿੱਚ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਜਾਂ ਫਿਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕੋਈ ਏਦਾਂ ਦੀ ਭੂਮਿਕਾ ਨਿਭਾ ਰਹੇ ਆ ਜਿਹਦੇ ਨਾਲ ਇਹਨਾਂ ਦੋਨਾਂ ਧਿਰਾਂ ਦੀ ਜਿਹੜੀ ਫ੍ਰਿਕਸ਼ਨ ਹੈ ਜਿਹੜਾ ਤਣਾਅ ਹੈ ਜਿਹੜੀ ਘਿਸੜਨ ਹੈ ਉਹ ਖਤਮ ਹੋ ਸਕੇ ਬਲਕਿ ਇੱਕ ਤਰੀਕੇ ਨਾਲ ਮੂਕ ਦਰਸ਼ਕ ਬਣ ਜਾਂਦੀਆਂ ਨੇ ਦੋਨੋਂ ਧਿਰਾਂ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਫਿਰ ਅਕਾਲ ਤਖ਼ਤ ਹੋਵੇ ਹਾਂ ਜਸਵੀਰ ਆਪਾਂ ਜਦੋਂ ਇਸ ਮੁੱਦੇ ਨੂੰ ਦੇਖਦੇ ਹਾਂ ਨਾ ਤਾਂ ਤੁਹਾਡਾ ਜਿਹੜਾ ਇਹ ਵਾਕ ਆ ਬਿਲਕੁਲ ਸਹੀ ਬੈਠਦਾ ਹੈ ਵੀ ਇਹ ਮੁੱਦਾ ਪਿਛਲੇ ਲੰਬੇ ਸਮੇਂ ਤੋਂ ਘਿਸਰ ਕਰਕੇ ਚੱਲ ਰਿਹਾ ਆ ਔਰ ਇਕੱਲਾ ਸਿੱਖ ਪੰਥ ਨਹੀਂ ਮੈਂ ਪੰਜਾਬੀ ਵਿੱਚ ਜੋੜਾਂਗਾ ਕਿਉਂਕਿ ਪੰਜਾਬ ਪੰਜਾਬੀਆਂ ਦਾ ਆ ਔਰ ਹਰ ਪੰਜਾਬੀ ਜਿਹੜਾ ਆ ਇਸ ਮੁੱਦੇ ਤੋਂ ਪ੍ਰਭਾਵਿਤ ਹੋ ਰਿਹਾ ਆ ਜੇ ਅਸੀਂ ਪਿਛਲੇ ਸਮੇਂ 'ਚ ਦੇਖੀਏ 84 ਦਾ ਵੇਲਾ ਦੇਖੀਏ ਤਾਂ ਉਦੋਂ ਇਕੱਲਾ ਸਿੱਖ ਭਾਈਚਾਰਾ ਉਸ ਸਾਰੇ ਦਾ ਸ਼ਿਕਾਰ ਨਹੀਂ ਸੀ ਹੋਇਆ ਉਦੋਂ ਵੀ ਪੰਜਾਬੀਆਂ ਦਾ ਘਾਣ ਹੋਇਆ ਸੀ ਸਿੱਖ ਔਰ ਪੰਜਾਬੀ ਆਪਾਂ ਇਹ ਇੱਕ ਹਾਂ ਔਰ ਜਦੋਂ ਕੋਈ ਸਿੱਖ ਭਾਈਚਾਰੇ 'ਤੇ ਗੱਲ ਆਉਂਦੀ ਆ ਮਤਲਬ ਕਿ ਪੂਰੇ ਪੰਜਾਬ ਦੇ ਉਹ ਕੋਈ ਵੀ ਧਰਮ ਦਾ ਬੰਦਾ ਹੋ ਸਕਦਾ ਆ ਕਿਸੇ ਵੀ ਜਾਤ ਦਾ ਬੰਦਾ ਹੋ ਸਕਦਾ ਆ ਪਰ ਉਹ ਜਦੋਂ ਪੰਜਾਬ ਦੀ ਗੱਲ ਆਉਂਦੀ ਆ ਤਾਂ ਉਹ ਪ੍ਰਭਾਵਿਤ ਹੁੰਦਾ ਹੈ ਹੁਣ ਇਸ ਮੁੱਦੇ ਦੇ ਉੱਪਰ ਵੀ ਪੰਜਾਬ ਪ੍ਰਭਾਵਿਤ ਹੋਏਗਾ ਔਰ ਹੋ ਰਿਹਾ ਆ ਔਰ ਜਦੋਂ ਜਿਹੜੀ ਨੀਤੀ ਘਾੜੀ ਆ ਜਿਹੜੀ ਢੇਰ ਆ ਨੀਤੀ ਘਾੜਾ ਢੇਰ ਆ ਜੇ ਆਪਾਂ ਸਿੱਖ ਪੰਥ ਦੀ ਗੱਲ ਕਰੀਏ ਤਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਨਿਰਵਿਵਾਦ ਉਹ ਹੈਗੀ ਆ ਭਾਵੇਂ ਕਿ ਇੱਧਰੋਂ ਉੱਧਰੋਂ ਉਹਨਾਂ ਦੇ ਵਿੱਚ ਕਈ ਤਰ੍ਹਾਂ ਦੇ ਸ਼੍ਰੋਮਣੀ ਅਕਾਲੀ ਦਲ ਦਾ ਉਹਦੇ ਵਿੱਚ ਪੂਰਾ ਦਖਲ ਆ ਹੋਰ ਵੀ ਬੜੀਆਂ ਧਿਰਾਂ ਨੇ ਜੇ ਅਸੀਂ ਪਿਛਲੇ ਸਮੇਂ ਦਾ ਅਧਿਐਨ ਕਰੀਏ ਜਸਵੀਰ ਤਾਂ ਆਪਾਂ ਦੇਖਦੇ ਵੀ ਜਿਹੜੀਆਂ ਥੋੜ੍ਹੀਆਂ ਜਿਹੀਆਂ ਗਰਮ ਧਿਰਾਂ ਨੇ ਜਾਂ ਥੋੜ੍ਹੀਆਂ ਜਿੰਨੀਆਂ ਸਿੱਖ ਪੰਥ ਦੇ ਵਿੱਚ ਉਹ ਧਿਰਾਂ ਜਿਹੜੀਆਂ ਡੋਮੀਨੇਟ ਕਰਦੀਆਂ ਨੇ ਜਦੋਂ ਉਹਨਾਂ ਦੇ ਮਸਲੇ ਆਉਂਦੇ ਆ ਨਾ ਤਾਂ ਸ਼੍ਰੋਮਣੀ ਕਮੇਟੀ ਔਰ ਅਕਾਲੀ ਦਲ ਚੁੱਪ ਧਾਰ ਜਾਂਦਾ ਆ
ਜਾਂ ਬਹੁਤ ਹੀ ਗਿਣੇ ਮਿੱਥੇ ਤਰੀਕੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਆ ਔਰ ਧਿਰਾਂ ਜਿਹੜੀਆਂ ਨੇ ਆਪਸ ਵਿੱਚ ਆਹਮਣੇ ਸਾਹਮਣੇ ਹੁੰਦੀਆਂ ਪਰ ਜਦੋਂ ਧਿਰਾਂ ਥੋੜ੍ਹੀਆਂ ਜਿੰਨੀਆਂ ਹਲਕੇ ਕਮਜ਼ੋਰ ਨੇ ਤਾਂ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਔਰ ਬੜੇ ਤਰੀਕੇ ਨਾਲ ਉਹਨਾਂ ਨੂੰ ਖਤਮ ਵੀ ਕਰ ਦਿੱਤਾ ਜਾਂਦਾ ਆ ਇੱਥੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਕਿਰਦਾਰ ਆ ਉਹ ਕਈ ਵਾਰੀ ਦੋਗਲਾ ਵੀ ਹੋ ਜਾਂਦਾ ਆ ਔਰ ਜੋ ਉਹਦੀ ਡਿਊਟੀ ਆ ਉਸ ਤੋਂ ਪਿਛਾ ਹੋ ਜਾਂਦੇ ਨੇ ਮੈਂ ਇਹੀ ਇਹ ਨੁਕਤਾ ਜਿਹੜਾ ਉਹ ਜਿਸ ਤਰ੍ਹਾਂ ਕੱਲ੍ਹ ਜੀ ਤੁਹਾਡੇ ਨਾਲ ਵੀ ਵਿਚਾਰਨਾ ਚਾਹੁੰਦਾ ਆ ਲੱਗਦਾ ਨਹੀਂ ਹੈ ਕਿ ਇਹ ਚਾਹੇ ਸ੍ਰੀ ਅਕਾਲ ਤਖਤ ਸਾਹਿਬ ਨੇ ਚਾਹੇ ਸ਼੍ਰੋਮਣੀ ਕਮੇਟੀ ਹੈ ਇਹਨਾਂ ਨੂੰ ਇੱਕ ਬਣਦੀ ਭੂਮਿਕਾ ਜਿਹੜੀ ਆ ਇਸ ਵਿਵਾਦ ਨੂੰ ਖਤਮ ਕਰਨ ਦੀ ਕਿਉਂਕਿ ਨਾ ਤਾਂ ਢੱਡੀਆਂ ਵਾਲਾ ਬਾਹਰ ਹੋ ਸਕਦਾ ਸ਼੍ਰੋਮਣੀ ਕਮੇਟੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਹਿਣੇ ਤੋਂ ਨਾ ਦਮਦਮੀ ਟਕਸਾਲ ਦੇ ਹਰਨਾਮ ਸਿੰਘ ਧੁੰਮਾ ਹੋਰੀ ਬਾਹਰ ਹੋ ਸਕਦੇ ਆ ਕਿਉਂਕਿ ਜਿਹੜਾ ਬਾਹਰ ਹੁੰਦਾ ਹੈ ਉਹੀ ਪੰਥ ਦੇ ਅੱਗੇ ਜਿਹੜਾ ਆ ਉਹ ਇੱਕ ਤਰੀਕੇ ਨਾਲ ਇੱਕ ਪਾਏਦਾਨ ਹੇਠਾਂ ਆ ਜਾਏਗਾ ਇਹ ਦੋਨੋਂ ਧਿਰਾਂ ਜਾਣਦੀਆਂ ਨੇ ਕੀ ਇਹਨਾਂ ਦੋਨਾਂ ਨੂੰ ਇੱਕ ਜਗ੍ਹਾ ਤੇ ਬਿਠਾ ਕੇ ਇਸ ਵਿਵਾਦ ਦਾ ਨਿਸਤਾਰਾ ਨਹੀਂ ਕੀਤਾ ਜਾ ਸਕਦਾ ਤੁਸੀਂ ਜਸਵੀਰ ਜੀ ਦੇਖਿਆ ਜਾਵੇ ਨਾ ਇਸ ਸਾਰੇ ਇਹਦੇ ਵਿਸਤਾਰ ਨੂੰ ਸਾਰੇ ਨੂੰ ਸਮਝਿਆ ਜਾਵੇ ਤਾਂ ਤੁਹਾਨੂੰ ਸਾਫ਼ ਦਿਖਾਈ ਦਿੰਦਾ ਆ ਕਿ ਟੱਡਰੀਆਂ ਵਾਲੇ ਹੋਰੀ ਜਿਵੇਂ ਕਿਤੇ ਨਾ ਕਿਤੇ ਸਰਕਾਰ ਦੇ ਫੇਵਰ ਵੱਲ ਨੂੰ ਝੁਕੇ ਹੋਏ ਨੇ ਜੀ ਜਾਂ ਸਰਕਾਰ ਦਾ ਉਹਨਾਂ ਵੱਲ ਨੂੰ ਆ ਜਾਣਾ ਵੀ ਇੱਕ ਖਾਸ ਕਿਸਮ ਦੀ ਨਿਸ਼ਾਨਦੇਹੀ ਕਰ ਜਾਂਦਾ ਹੈ ਜੀ ਕਿ ਹੁਣ ਜਿਹੜੀਆਂ ਧਿਰਾਂ ਦਵਲੀਆਂ ਹੋ ਗਈਆਂ ਨੇ ਤਾਂ ਸਾਫ਼ ਪਤਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਭਾਵ ਹੈ ਐਸ ਜੀ ਪੀ ਸੀ ਦੇ ਉੱਤੇ ਜੀ ਔਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਉੱਤੇ ਵੀ ਨੈਚੁਰਲੀ ਪ੍ਰਭਾਵ ਤਾਂ ਰਹਿੰਦਾ ਹੀ ਰਹਿੰਦਾ ਹੈ ਨਾ ਭਾਰੂ ਭਾਰੂ ਠੀਕ ਹੈ ਔਰ ਉੱਧਰੋਂ ਸਰਕਾਰ ਜੇ ਪਿੱਠ ਪਿੱਛੇ ਆ ਗਈ ਹੈ ਢੱਡੀਆਂ ਵਾਲਿਆਂ ਦੇ ਜਾਂ ਜੋ ਪਹਿਲਾਂ ਇੱਕ ਇੱਕ ਅਨਸੈਡ ਅਨਸੰਗ ਜਿਹਾ ਪ੍ਰਵਾਹ ਜਿਹਾ ਦਿਖਦਾ ਸੀਗਾ ਅਮੂਰਤ ਅਮੂਰਤ ਪ੍ਰਭਾਵ ਅਮੂਰਤ ਝੁਕਾਓ ਜਿਹੜਾ ਹੈ ਉਹ ਕਾਂਗਰਸ ਵੰਨੀ ਦਾ ਸਰਕਾਰ ਵੰਨੀ ਦਾ ਉਹ ਹੁਣ ਸਪਸ਼ਟ ਹੋਣਾ ਸ਼ੁਰੂ ਹੋ ਗਿਆ ਹੈ ਉਹਦਾ ਉਹ ਰੰਗ ਫੜਨ ਲੱਗ ਪਿਆ ਹੌਲੀ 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 ਜਿਵੇਂ ਭਾਵੇਂ ਉਹਨਾਂ ਨੇ ਕਿਹਾ ਤਾਂ ਇਹ ਹੈ ਕਿ ਜੇ ਇਸ ਤਰ੍ਹਾਂ ਦਾ ਮੈਨੂੰ ਥ੍ਰੈਟ ਆਏਗਾ ਈਵਨ ਥ੍ਰੈਟ ਨਹੀਂ ਉਹਨਾਂ ਨੇ ਕਿਹਾ ਮੇਰਾ ਸੰਤ ਤਾਂ ਮਾਰ ਵੀ ਦਿੱਤਾ ਗਿਆ ਇਹਨਾਂ ਵੱਲੋਂ ਔਰ ਤਾਂ ਮੈਨੂੰ ਥ੍ਰੈਟ ਆ ਰਿਹਾ ਆ ਮੈਨੂੰ ਧਮਕੀਆਂ ਆ ਰਹੀਆਂ ਨੇ ਤਾਂ ਇਹ ਪ੍ਰਸ਼ਾਸਨ ਦਾ ਕੰਮ ਹੈ ਅਮਨ ਕਾਨੂੰਨ ਬਣਾਏ ਰੱਖਣਾ ਪਰ ਪ੍ਰਸ਼ਾਸਨ ਦਾ ਕੰਮ ਤਾਂ ਕਈ ਹੋਰ ਵੀ ਹੁੰਦੇ ਆ ਬਿਲਕੁਲ ਹੈ ਨਾ ਔਰ ਉਹਨਾਂ ਨੇ ਕਿਤੇ ਨਹੀਂ ਕਿਹਾ ਕਿ ਅਕਾਲ ਤਖ਼ਤ ਸਾਹਿਬ ਅਤੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਨੂੰ ਸਾਰਿਆਂ ਨੂੰ ਬਿਠਾ ਕੇ ਸਾਡਾ ਨਿਸਤਾਰਾ ਕਰ ਦੇਵੇ ਉਹਨੇ ਬਿਲਕੁਲ ਨਹੀਂ ਇਹ ਕਿਹਾ ਉਹਨੇ ਕਿਹਾ ਉੱਥੇ ਜਾ ਕੇ ਉਹ ਮਾਫ਼ੀ ਮੰਗੇ ਫਿਰ ਕਿਤੇ ਗੱਲ ਹੋ ਸਕਦੀ ਆ ਵੀ ਮੈਂ ਗੱਲ ਅੱਗੇ ਤੋਰਾਂ ਜਾਂ ਨਾ ਤੋਰਾਂ ਸੋ ਦੋਵੇਂ ਧਿਰਾਂ ਨਾ ਕਿਉਂਕਿ ਉਹ ਵਿਚਾਰਧਾਰਕ ਪਕੜ ਤੋਂ ਮੈਨੂੰ ਲੱਗਦਾ ਉਹ ਕਿਸੇ ਇੱਕ ਧਿਰ ਦੇ ਥੱਲੇ ਨਹੀਂ ਹੈ ਹੁਣ ਉਹਨਾਂ ਨੇ ਆਪਣੀ ਇਸ ਇੰਟਰਵਿਊ ਵਿੱਚ ਇਹ ਗੱਲ ਵੀ ਸਾਫ਼ ਕਹੀ ਕਿ ਮੈਂ ਤਾਂ ਅਕਾਲ ਤਖ਼ਤ ਸਾਹਿਬ ਦੇ ਮਰਿਆਦਾ ਅਧੀਨ ਬਹੁਤ ਦੇਰ ਦਾ ਆ ਗਿਆ ਹਾਂ ਪਰ ਉਹਨਾਂ ਨੇ ਮੇਰਾ ਵਿਰੋਧ ਵੀ ਕਰਨਾ ਸ਼ੁਰੂ ਕੀਤਾ ਹੋਇਆ ਉਦੋਂ ਦਾ ਹੀ ਉਹ ਚਾਹੁੰਦੇ ਤੁਸੀਂ ਆਪੋ ਆਪਣੀਆਂ ਧਿਰਾਂ ਆਪੋ ਆਪਣੇ ਮੁਤਾਬਕ ਕਰੋ ਸੋ ਇੱਕ ਕੰਟਰਾਡਿਕਸ਼ਨ ਇਹ ਵੀ ਪੈਦਾ ਹੋਈ ਪਈ ਹੈ ਉਹਨਾਂ ਦੇ ਬਿਆਨ ਤੋਂ ਸਾਫ਼ ਸਾਹਮਣੇ ਆਉਣ ਡਿਆ ਆ ਸੋ ਜੇ ਉਹ ਬਿਆਨ ਇਸ ਤਰੀਕੇ ਦਾ ਦੇਣ ਡਿਆ ਆ ਤੇ ਆਸਥਾ ਕਿੰਨੀ ਕੁ ਹੋਏਗੀ ਜੀ ਇਹ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਬਹੁਤ ਪੇਚੀਦਾ ਮਾਮਲਾ ਦਿਨ ਬ ਦਿਨ ਬਣਦਾ ਜਾ ਰਿਹਾ ਕਿਹਾ ਜਾ ਸਕਦਾ ਕਿ ਇਸ ਪੇਚੀਦਾ ਮਾਮਲੇ ਦਾ ਕਰਕੇ ਬਹੁਤ ਸਾਰੇ ਪੰਥਕ ਮਸਲੇ ਜਿਹੜੇ ਆ ਉਹ ਕਹਿ ਸਕਦੇ ਕਿ ਪਿੱਛੇ ਪੈਂਦੇ ਨਜ਼ਰ ਆ ਰਹੇ ਆ ਔਰ ਇਹਦਾ ਕਰਕੇ ਜਿਹੜੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਮੰਨਣ ਵਾਲੇ ਆ ਉਹ ਆਪਣੇ ਤਰੀਕੇ ਨਾਲ ਸੋਚਦੇ ਆ ਜਿਹੜੇ ਦਮਦਮੀ ਟਕਸਾਲ ਦੇ ਪੱਖ ਦੇ ਵਿੱਚ ਹੈ ਉਹ ਆਪਣੇ ਤਰੀਕੇ ਨਾਲ ਸੋਚਦੇ ਔਰ ਇੱਕ ਤੀਜੀ ਧਿਰ ਹੋਰ ਤਿਆਰ ਹੋ ਰਹੀ ਹੈ ਜਿਹੜੀ ਇਹਨਾਂ ਦੋਨਾਂ ਦੀ ਇਸ ਘਿਸਰਨਬਾਜ਼ੀ ਨੂੰ ਦੇਖ ਰਹੀ ਹੈ ਔਰ ਇਹ ਆਪਣੇ ਦਿਮਾਗਾਂ ਦੇ ਵਿੱਚ ਸੋਚ ਰਹੀ ਹੈ ਕਿ ਕੀ ਸਿੱਖ ਹੋਣ ਦਾ ਮਤਲਬ ਇਹੀ ਹੈ ਕਿ ਆਪਣੀ ਆਪਣੀ ਹੋਂ ਦੇ ਉੱਤੇ ਅੜੇ ਰਹੋ ਉਹਦਾ ਕਰਕੇ ਭਾਵੇਂ ਜਿੰਨਾ ਮਰਜ਼ੀ ਨੁਕਸਾਨ ਕਿਉਂ ਨਾ ਹੋ ਜਾਵੇ ਧਰਮ ਦਾ ਨੁਕਸਾਨ ਹੋ ਜਾਵੇ ਮਨੁੱਖਤਾ ਦਾ ਨੁਕਸਾਨ ਹੋ ਜਾਵੇ ਜਾਂ ਫਿਰ ਆਪਣਾ ਨੁਕਸਾਨ ਕਿਉਂ ਨਾ ਹੋ ਜਾਵੇ ਸੋ ਇਹ ਪਰਿਸਥਿਤੀਆਂ ਇਸ ਸਮੇਂ ਪੰਜਾਬ ਦੇ ਵਿੱਚ ਬਣਦੀਆਂ ਨਜ਼ਰ